ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਹਾਂ ਜੀ ਅੱਜ ਕੋਟਪੁਤਲੀ ਹਰਿਆਣੇ ਦੇ ਵਿੱਚ ਡੀਜ਼ਲ ਪਾਉਣ ਲੱਗੇ ਸੀ ਤੇ ਇੱਥੇ ਨਾ ਇੱਕ ਲੈਜੈਂਡ ਦੀਆਂ ਚੀਜ਼ਾਂ ਖਲੋਤੀਆਂ। ਤੁਹਾਨੂੰ ਨਵੀਆਂ ਚੀਜ਼ਾਂ, ਬਹੁਤ ਸਾਰੀ ਪੁਰਾਣੀਆਂ ਚੀਜ਼ਾਂ ਦੇ ਦਰਸ਼ਨ ਕਰਾਉਂਦੇ ਆ। ਆਹ ਲਓ ਜੀ ਚੱਕ, ਆਹ ਵੇਖੋ ਜੀ। ਜੇ ਤੇ ਕਿਸੇ ਨੇ ਟਰੈਕਟਰ ਮਤਲਬ ਚਲਾਇਆ ਤੇ ਜ਼ਰੂਰ ਕਮੈਂਟ ਕਰਿਓ। 1997 ਮਾਡਲ ਇੱਕ ਆ ਜੀ। ਵੇਖੋ ਆਹ ਜੀ ਬੁਲਟੈਕ, ਇਹ ਤੇ ਚਾਰਾ ਜ਼ਿਆਦਾ ਹੀ ਪੁਰਾਣਾ। ਇੱਕ ਆ ਗੱਡੀ ਆ 1985 ਮਾਡਲ। ਤੇ ਜ਼ਰੂਰ ਮੇਰਾ ਵੀਰ ਦੱਸਿਓ ਜੇ ਤੇ ਕਿਸੇ ਨੇ ਇਹ ਟਰੈਕਟਰ ਪਹਿਲਾਂ ਵੀ ਵੇਖੇ ਕਿ ਪਹਿਲੀ ਵਾਰੀ ਵੇਖੇ ਤੇ